हाँ जी गाइस किदा सारे थोड़ा बहुत बहुत स्वागत है अज के एक होर नवे ब्लॉग के अज का ब्लॉग घट्टो घट्ट आप 20 दिन बाद शुरू कर लगे हाँ। तो अज के ब्लॉग के आप फिर एजेंसी चले रॉयल एनफील्ड की एजेंसी के वो चले क्योंकि मेरे बुलट के इंजन के एक नोजिंग आ रही है माड़ी माड़ी टिक टिक की साउंड आ रही है। तो वह चैक करवा चले तो आप चलते हैं एजेंसी के पता करते हैं भी वो आवाज़ क्यों आ रही है। थोड़ा वीडियो भी साइड पर आ रही है चेक कर सकते हो साउंड आ रही है। तो आप चले एजेंसी के दिखाने वास्ते तो पूरा पता करा भी आवाज़ क्यों आ रही है तो कातों होने लग जाती है ये की कारण ने। तो अपना बुलट भी रैडी आ गर्म आप कर लिया तो आओ चलीए एजेंसी के। तो भी मित्रों आप निकल चुके हैं पिंडों तो चलते हैं फिर। तो अज मौसम भी घैंट आ मीह वाला मौसम आ तो 4-5 दिन हो गए मीह पै रहा है पिंड के मीह रुकन नहीं दिया है। थोड़ा जा पानी पानी होया है रोडों की हालात भी खराब ही ने तो कई जगह तो हाड़ हूड़ भी आए हुए ने। तो देखते हैं हड़ा ने भी बहुत मार की हुई है कई लोगों ने घर तोड़ते वगैरह। अज का दिन देखो की निकलता अज है भी संडे आ टाइम सिर जाना पै रहा एजेंसी के काम करा दे एजेंसी उही करके आप कोल चले एजेंसी के देखो बाकी की निबड़ता है ये अपना काम करते एजेंसी वाले। कल जाना सीगा आप कल बड़ता नहीं गए क्योंकि कल वो कहते थोड़ा बाइक छड्ड के जानी पैनी है तो बाइक आप छड्डनी नहीं सी क्योंकि काम होंगे अपन बाइक तो फिर मेरा आने जान का थोड़ा जिहा औखा होता इस करके आप बाइक अज ही जाना तो अज ही सर्विस करा के वापस लियानी है। तो मिलते हैं थोड़ा एजेंसी जाके थोड़ी जी रोड की हालत भी चैक कर सकते हो। इन्हें लद्दाख वगैरह देखना है इत्थे ही आ लद्दाख की पूरी फीलिंग दे रहे हैं इत्थे रोड सारी खराब। तो मिलते हैं हम फिर एजेंसी के जाके। लो भी मित्रों आप एजेंसी के पहुँच गए हैं तो एजेंसी के भाजी है नहीं गए हले इत्थे तो बाइक आप पार्क करती अपनी तो चलते अंदर देखते हैं जाके की कहते हले तक भाजी आए नहीं है। भाजी आने तो फिर उन्होंने चेक करवाने तो पुछते हैं की रीजन वगैरह है। एजेंसी चलते हैं आप देखते हैं की हिसाब किताब हले तक आए नहीं गए हले तो आ रहे हैं काम वाले बंदे सारे। तो देखो की बनता हले भाई आ फिर दसते थोड़ा आप। लोग भी मित्रों आप जा आए हैं तो दे उनका जॉब कार्ड अपना बन गया तो देखो कहते बाकी चेक करके दसते हैं कि इशू है भी कातों आवाज़ आ रही है कि गल हले कोई दस नहीं रहे। कहते भी शायद थल्ले एक फिल्टर का होंगे एक निक्का जिहा फिल्टर होंगे तुम दिखाऊँगा मैं जो कड्डणगे तो वो कचरा आना टुटन ना साउंड आने लग जाती है इंजन की साउंड वध जाती है जां क्रैंकां की कह लो भी जिदा भी कह लो भी आवाज़ वध जाती है। कहते वो चेक कर लेंगे हैं जे आवाज़ फिर भी ना चेंज हुई घटी तो फिर कहते असीं चेक कर लाँगे। तो देखो की बनता है हम जॉब कार्ड तो आप एक्टिव कराता अपना सर्विस का कहता है बाइक का एस्टीमेट दसिया इन्होंने 1300 रुपये का हले। बाकी जो सर्विस से लगती है बाइक तद मेन खर्चा पता लगूगा। देखो की करते हैं वेट ही कर सकते हैं आप वेट। भाई अपना नंबर है तीजा नंबर अपना है पर्ची देती भाई में 3 नंबर अपना है बाकी देखो की बनता है। मित्रों भाई ने एक होर चीज़ दसी आ तो आ रॉयल एनफील्ड के नवे प्लान आए आ RSA में तुम चेक कर सकते हो अपनी बाइक के अकॉर्डिंग टाइप 1 ईयर 2 ईयर 3 ईयर तक का होंगे प्लान ये की आ भी जो थोड़ी बाइक किते भी बंद होंगी आल इंडिया किते भी बंद होंगी तो तुम्हें कंपनी वालों एक बंदा स्पैशल भेजेगा थोड़ी बाइक में पिक करू थोड़ी हैल्प करने वास्ते थोड़े तेल वास्ते जो तेल भी मुकता थोड़ी बाइक के भी कंपनी वालों बंदा आऊगा तो तुम आ प्लान लै सकते हो अपनी नज़दीकी रॉयल एनफील्ड की एजेंसी के जाके। तो देखो हले तो अपनी बाइक लगी हुई है नंबर लग गया है देखते हैं कितने टाइम तक अपनी वारी आती है। बाइक अपनी लग गई है तो भाजी ने जॉब कार्ड बनाता अपना चलते हैं भाई जाते बाइक मित्रों लग गई स्टैंड अपनी बाइक लग गई स्टैंड पर चेक करना सो रही है भाई लगे ने करन।
ਮਿੱਤਰੋ ਆਪਣਾ 에ਅਰ ਫਿਲਟਰ ਵੀ ਪਊਗਾ ਬਾਈਕ ਦਾ। ਦੇਖ ਸਕਦੇ ਹੋ ਕਿੰਨਾ ਗੰਦਾ ਹੈ, ਟੁੱਟਿਆ ਹੋਇਆ ਸਾਰਾ। ਤੇ ਲੱਗੇ ਹੋਏ ਨੇ ਭਾਈ, ਮਗਰ ਲੈਵਲ ਚੇਂਜ ਕਰ ਰਹੇ ਨੇ। ਆਹ ਫਿਲਟਰ ਕੱਢਿਆ ਇੱਕ ਹੋਰ, ਨੀਚੇ ਵੀ ਇੱਕ ਫਿਲਟਰ ਹੁੰਦਾ ਆਹ ਵਾਲਾ। ਆਹ ਫਿਲਟਰ ਕਰਕੇ ਆਵਾਜ਼ ਵੱਧਦੀ ਹੈ ਜੇ ਚੇਂਜ ਨਾ ਕੀਤਾ ਜਾਵੇ। ਫਿਲਟਰ ਜ਼ਰੂਰੀ ਅੱਛਾ ਕਰਨਾ। ਮਿੱਟੀ ਵਾਲੀ ਚਾਹੀਦੀ ਹੈ ਮਗਰ ਲੈਵਲ ਤਾਂ ਬਾਈ ਪੂਰਾ ਨਿਕਲਿਆ ਵਿੱਚੋਂ ਇਹਦੇ। ਆਹ ਫਿਲਟਰ ਕਰਕੇ ਆਵਾਜ਼ ਵੱਧਦੀ ਹੈ, ਫਿਲਟਰ ਚੇਂਜ ਨਾ ਕੀਤਾ ਜਾਵੇ ਤਾਂ। ਦੇਖੋ ਭਾਈ ਲੱਗੇ ਹੋਏ ਨੇ ਕਰਨ। ਹਾਂ ਇਹਨੂੰ ਕੀ ਕਹਿੰਦੇ ਭਾਈ, ਜਿਹੜੀ ਜਾਲੀ ਹੁੰਦੀ ਹੈ ਸਟੈਂਡ ਫਿਲਟਰ ਹੁੰਦਾ ਹੈ। ਆਹ ਆਇਲ ਫਿਲਟਰ ਹੁੰਦਾ ਉੱਤੇ ਲਾਇਆ। ਭਾਈ ਦੱਸ ਰਹੇ ਨੇ ਵੀ ਜਦੋਂ ਆਪਾਂ 60-70 ਸਪੀਡ 'ਤੇ ਬੁਲਟ ਨੂੰ ਭਜਾਉਂਦੇ ਆ ਅਤੇ ਆਪਣਾ ਵਿੱਚ ਮਿਸਿੰਗ ਲੈਂਦਾ ਸੀਗਾ। ਇੱਕ ਜਿਵੇਂ ਕਹਿ ਲਓ ਵੀ ਤੇਲ ਮੁੱਕਿਆ ਹੁੰਦਾ ਆ, ਹਵਾ ਜਿਵੇਂ ਲੈਂਦਾ ਨਾ ਬੁਲਟ ਇੱਕਦਮ, ਅਤੇ ਉਹ ਫਿਲਟਰ ਦੀ ਇਸ਼ੂ ਸੀਗਾ। ਕਹਿੰਦੇ ਵੀ ਆਹ ਫਿਲਟਰ ਤੁਹਾਡਾ ਬਲੋਕ ਹੋਇਆ ਪਿਆ ਪੂਰਾ, ਫਿਲਟਰ ਸਾਫ਼ ਵੀ ਨਹੀਂ ਕਰ ਸਕਦੇ ਹੈਗੇ, ਨਵਾਂ ਫਿਲਟਰ ਪਊਗਾ ਫਿਰ ਦੇਖਦੇ ਹਾਂ ਮਿਸਿੰਗ ਵੱਜਦੀ ਵੀ। ਹੱਲ ਤਾਂ ਇਹੀ ਕਹਿ ਰਹੇ ਨੇ ਭਾਈ ਵੀ ਆਹ ਫਿਲਟਰ ਦੇ ਕਰਕੇ ਮਿਸਿੰਗ ਵੱਜਦੀ ਇਹਦੀ। ਦੇਖੋ ਬਾਕੀ ਗੱਲ ਖਾਸ ਹੀ ਸਾਲੇ ਜਗਾੜਦੇ ਆ। अंदर एक वाल होंदा है, ऑयल फिल्टर होंदा है। भाई ने रफ्टा भी चेंज की ने, ये रफ्टा भी चेंज होंदियां ने। रफ्टा ना की फायदा होगा चेंज करके? ये कितने लीटर मगराल पैंदा भाई? 2 लीटर 300 ग्राम ₹10 वेट कर रहे हैं तो अपनी बाइक लगी हुई है सर्विस पे, तो चाह पी रहे हैं सर्विस वाले। तो आप बैठे शोरूम के रॉयल एनफील्ड के शोरूम के बैठे हैं, वेट कर रहे हैं। देखो की बनता, जल्दी बाइक मिल जू फिर तुम दस दे कितना खर्चा आया, की हिसाब किताब की पिया की नहीं। वेट कर रहे शोरूम देखो। एक्सेसरी वगैरह कोई नवी नहीं आई हैगी। बाइक में इन्ने जाने तो अपनी बाइक का फिर लगभग काम हो ही गया आ। सर्विस तो हो गई आ, हैंडल चैक हो रहा है बाइक का, तो चैन टाइट कर रहे हैं भाई ये। देखो बाकी की बनता है। चैन टाइट करने तो बाद भाई एक नट चेंज करवाना आप वाला। आ नट फ्री है बाइक का, आ नट फ्री है बाइक का, पाइप चेंज करवाना नट। तो जी इंजन साउंड आती है चेक करावे, हो सके तो मशीन भी लवावे आप, इनू देखते हैं की बनता। भाई लगे हुए हैं, देखो क्या फिल्टर पै गया अपने, 3 फिल्टर ही तिने ही पै गए ने। आ फिल्टर मेरा बस चैक कराया करो जरूर। आ फिल्टर जी थोड़ी ना
ਫਿਲਟਰ ਦੇ ਥੱਲੇ ਮਗਲੈਲ ਦੇ ਵਿੱਚ ਹੁੰਦਾ ਆ। ਇੰਨਾ ਜੇ ਖਰਾਬ ਹੋ ਜਾਵੇ ਫਿਲਟਰ ਜਾਂ ਵਿੰਗਾ ਹੋ ਜਾਵੇ, ਤੁਸੀਂ ਦੇਖ ਸਕਦੇ ਹੋ ਖਰਾਬ ਹੋਇਆ ਪਿਆ, ਮਿੱਟੋ ਮਿੱਟੀ ਹੋਇਆ ਪਿਆ ਆ। ਜੇ ਖਰਾਬ ਹੋ ਜਾਏ, ਗੰਦਾ ਹੋ ਜਾਏ ਤਾਂ ਇੰਜਨ ਦੀ ਸਾਊਂਡ ਵੱਧ ਜਾਂਦੀ ਆ ਘਟਣ ਦੀ ਬਜਾਏ, ਤੇ ਇੰਜਨ ਦੀ ਨੋਇਸਿੰਗ ਵੱਧ ਜਾਂਦੀ ਆ। ਤੇ ਇਹ ਚੈੱਕ ਜ਼ਰੂਰ ਕਰਾਇਆ ਕਰੋ ਜਦੋਂ ਤੁਹਾਨੂੰ ਲੱਗੇ ਵੀ ਇੰਜਨ 'ਚੋਂ ਆਵਾਜ਼ ਆ ਰਹੀ ਆ। ਸ਼ਾਇਦ ਜੇ ਇਹਦੇ ਚੇਂਜ ਕਰਨਾ ਵੀ ਆਵਾਜ਼ ਨਾ ਘਟੇ, ਫਿਰ ਤੁਹਾਡਾ ਇੰਜਨ ਚੈੱਕ ਕਰਨਗੇ ਉਹ। ਮਿੱਤਰ ਆਪਣੇ ਵੀਲ ਦੀਆਂ ਤਾਰਾਂ ਟਾਈਟ ਕਰ ਰਹੇ ਆ ਭਾਈ। ਵੀਲ ਅਲਾਈਨਮੈਂਟ ਹੀ ਹੋਣ ਵਾਲਾ, ਬਾਹਰੋਂ ਕਰਵਾਉਂਦੇ ਆ ਅਲਾਈਨਮੈਂਟ ਇਹਦੀ। ਵੀਲ ਅਲਾਈਨਮੈਂਟ ਹੋ ਗਿਆ, ਫਿਲਟਰ ਪੈ ਗਿਆ, ਨਟ ਪੈ ਗਿਆ, ਫਿਰ ਸਟੈਂਡ ਦਾ ਇੱਕ ਸੈਂਸਰ ਅੰਦਰੋਂ ਲਵਾ ਦੇਣਾ ਆਪਾਂ। ਇੱਧਰੋਂ ਦਿਖੇ ਜੇ ਉਹ ਦੇਖੋ ਸਟੈਂਡ ਦਾ ਇੱਕ ਸੈਂਸਰ ਹੈ, ਲਵਾ ਦੇਣਾ ਆਪਾਂ, ਕਿਉਂਕਿ ਕੰਮ ਤਾਂ ਆਪਣੇ ਆਉਂਦਾ ਨਹੀਂ ਹੈਗਾ। ਖਰਾਬ ਹੀ ਸਟੈਂਡ ਦਾ ਸੈਂਸਰ ਯੂਜ਼ ਨਹੀਂ ਕਰ ਰਹੇ, ਟੁੱਟ ਚੁੱਕਿਆ ਹੈ, ਆਪਾਂ ਲਵਾ ਦੇਣਾ ਹੈ। ਕਿਉਂਕਿ ਬਾਰ-ਬਾਰ ਕੱਸਣਾ ਪੈਂਦਾ ਆ ਵੀ ਡਿੱਗ ਨਾ ਜਾਵੇ। ਬਾਕੀ ਵੇਖਦੇ ਆ, ਤਾਰਾਂ ਤਾਂ ਟਾਈਟ ਹੋ ਗਈਆਂ ਆਪਣੀਆਂ। ਤੇ ਅੱਜ ਰਸ਼ ਕਰਦੇ ਸੀ ਤਾਂ ਆਪਣੇ ਵਾਰੀ ਜਲਦੀ ਆ ਜਾਏ ਤੇ ਆਪਣਾ ਕੰਮ ਹੋ ਗਿਆ। ਤੇ ਦੇਖਦੇ ਆ ਮੱਕੀ ਕਰਾ ਦਿੱਤੀ। ਮੇਨ ਆਪਣੀ ਦੀ ਜਿਹੜੀ ਇੰਜਨ 'ਚ ਆਵਾਜ਼ ਹੁੰਦੀ ਉਹਦਾ ਸੀਗਾ। ਉਹ ਕਹਿ ਰਹੇ ਵੀ ਤੇਲ ਚੇਂਜ ਨਹੀਂ ਕਰਾਇਆ ਸੀ ਤੁਸੀਂ, ਇੱਕ ਫਿਲਟਰ ਨਹੀਂ ਚੇਂਜ ਕਰਾਇਆ ਸੀ ਆਹ ਵਾਲਾ, ਉਹਦੇ ਨਾਲ ਆਵਾਜ਼ ਆਉਂਦੀ ਸੀ। ਵੀ ਹੁਣ ਆਵਾਜ਼ ਬੰਦ ਹੋ ਜੂਗੀ। ਬਾਕੀ ਚੈੱਕ ਕਰਦੇ ਹਾਂ ਚਲਾ ਕੇ, ਜਦੋਂ ਥੱਲੇ ਲੱਥੂਗਾ ਸਟੈਂਡ ਤੋਂ। ਮਤਲਬ ਆਪਣਾ ਸਟੈਂਡ ਦਾ ਸੈਂਸਰ ਲਾਤਾ ਆਪਾਂ, ਲੱਗੇ ਨੇ ਭਾਈ ਸੈਂਸਰ ਲਾ ਕੰਮ ਆਪਾਂ ਨੂੰ ਤੱਕ ਹੋ ਗਿਆ। ਚੱਕੇ ਦੀਆਂ ਤਾਰਾਂ ਵੀ ਟਾਈਟ ਕਰਤੀਆਂ ਭਾਈ ਨੇ, ਸਟੈਂਡ ਦਾ ਸੈਂਸਰ ਲਾ ਰਹੇ ਨੇ। ਸਟੈਂਡ ਦਾ ਉਸ ਤੋਂ ਬਾਅਦ ਲੁਬਰੀਕੇਟ ਹੋ ਗਈ ਚੈਨ ਆਪਣੀ। ਸਟੈਂਡ ਦਾ ਸੈਂਸਰ ਆਪਾਂ ਲਵਾਤਾ ਆ, ਨਿੱਕਾ ਜਿਹਾ ਸਟੈਂਡ ਦਾ ਸੈਂਸਰ ਹੀ ਆਪਾਂ ਨੂੰ 400 ਰੁਪਏ ਦਾ ਪੈਣਾ ਇੱਕ ਲੋਕ ਟੁੱਟਣ ਕਰਕੇ। ਇਹ ਵਰਕ ਕਿੱਦਾਂ ਕਰਦਾ, ਜਦੋਂ ਆਹ ਸਟੈਂਡ ਨਾਲ ਕੇ ਪਿੰਨ ਲੱਗਦੀ ਆ, ਆਹ ਪਿੰਨ ਸਟੈਂਡ ਲੱਗਦੀ ਹੈ ਤੇ ਸਟੈਂਡ ਸੈਂਸਰ ਡਿਟੈਕਟ ਕਰਕੇ ਦੱਸਦਾ ਵੀ ਸਟੈਂਡ ਲੱਗਾ ਤੇ ਵੋਲਟੇਜ ਚੱਲਦਾ ਨਹੀਂਗਾ। ਜਦੋਂ ਉੱਤੋਂ ਸਟੈਂਡ ਪਰੇ ਹਟਦਾ ਤੇ ਪਰੇ ਹੋ ਜਾਂਦੀ ਹੈ ਪਿੰਨ ਤੇ ਚੱਲ ਪੈਂਦੇ ਆ। ਤੇ ਆਪਣਾ ਵੋਲਟੇਜ ਸਟੈਂਡ ਤੋਂ ਨੀਚੇ ਆ ਗਿਆ ਆ। ਤੇ ਹੁਣ ਭਾਈ ਚਲਾ ਕੇ ਚੈੱਕ ਕਰਨਗੇ, ਦੇਖੋ ਕੀ ਕਰਦੇ ਭਾਈ। ਹੁਣ ਲੱਗੇ ਆ ਸਾਫ਼ ਕਰਨ ਚੈਨ ਨੂੰ ਭਾਈ, ਲੁਬਰੀਕੇਟ ਕਰਨ ਲੱਗੇ ਚੈਨ ਨੂੰ। ਲੋ ਵੀ ਮਿੱਤਰੋ ਆਪਣੀ ਬਾਈਕ ਹੋ ਗਈ ਆ ਫੁੱਲ ਰੈਡੀ, ਤੇ ਉਹ ਲੱਗੀ ਆ ਵਾਸ਼ਿੰਗ ਦੇ ਉੱਤੇ। ਤੇ ਵਾਸ਼ਿੰਗ ਹੋਣ ਤੋਂ ਬਾਅਦ ਲੈ ਕੇ ਚੱਲਦੇ ਆ ਤੇ ਤੁਹਾਨੂੰ ਬਿੱਲ ਬੁੱਲ ਕਰਾਉਂਦੇ ਆ ਕਲੀਅਰ। ਤੇ ਬਿੱਲ ਆਪਣਾ ਬਣਾਇਆ 1570 ਰੁਪਏ ਦਾ, ਤੇ ਜਾ ਕੇ ਚੈੱਕ ਕਰਾਉਂਦੇ ਆ, ਦੇਖਦੇ ਆ। ਤੇ ਵਾਸ਼ਿੰਗ ਹੋਣ ਤੋਂ ਬਾਅਦ ਲੈ ਕੇ ਚੱਲਦੇ ਆ ਬਾਈਕ ਨੂੰ। ਤੇ ਆ ਨਵੀਆਂ ਆਈਆਂ ਨੇ ਹੰਟਰ ਵਗੈਰਾ, ਚੈੱਕ ਕਰ ਸਕਦੇ ਹੋ, ਬਹੁਤ 3-4 ਕਲਰ ਆਏ ਨੇ ਹੰਟਰ ਦੇ ਵਿੱਚ। ਹੋਰ ਇੱਕ ਤਾਂ ਗ੍ਰੇ, ਰੈੱਡ ਬਲੈਕ ਕੋਂਬੋ, ਬਲੂ ਵਾਈਟ ਕੋਂਬੋ, ਇੱਧਰ ਤਾਂ ਕਲਾਸਿਕ ਆ ਗਏ, ਇੱਕ ਆ ਬਲੈਕ ਗ੍ਰੇ ਕੋਂਬੋ, ਇੱਕ ਮੈਟੈਲਿਕ ਕਲਰ। ਮਿੱਤਰੋ ਆਪਣੀ ਬਾਈਕ ਹੁਣ ਵਾਸ਼ ਹੋ ਰਹੀ ਆ, ਤੇ ਵਾਸ਼ ਹੋਣ ਤੋਂ ਬਾਅਦ ਚੱਲਦੇ ਆ। ਬਿੱਲ ਆਪਾਂ ਕਰਾ ਲਿਆ ਆ, ਤੇ ਬਿੱਲ ਆਪਣਾ ਬਣਿਆ ਆ 1570 ਰੁਪਏ ਦਾ ਤੁਹਾਨੂੰ ਦੱਸਿਆ ਸੀਗਾ। ਤੇ ਬਾਈਕ ਆਪਣੀ ਵਾਸ਼ ਹੋ ਚੱਲੀ ਆ। ਫਿਰ ਆਪਾਂ ਚੱਲੀਏ ਘਰ ਨੂੰ। ਤੇ ਜਦੋਂ ਇੱਥੇ ਤੱਕ ਬਲੌਗ ਦੇਖਿਆ ਤੇ ਜਾਂਦੇ ਜਾਂਦੇ ਬਲੌਗ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿੱਥੋਂ ਤੱਕ ਵੀ ਤੁਸੀਂ ਬਲੌਗ ਦੇਖਦੇ ਜੇ ਤੁਹਾਨੂੰ ਉੱਥੋਂ ਤੱਕ ਬਲੌਗ ਵਧੀਆ ਲੱਗਦਾ ਹੈ ਤੇ ਲਾਈਕ ਜ਼ਰੂਰ ਕਰਿਆ ਕਰੋ, ਤਾਂ ਜੋ ਸਾਨੂੰ ਵੀ ਲੱਗੇ ਵੀ ਹਾਂ ਵੀ ਸਾਡੀ ਆਡੀਅנਸ ਜਿਹੜੀ ਹੈ, ਸਾਡੇ ਜਿਹੜੇ ਭਰਾ ਨੇ ਸਾਡੀ ਵੀਡੀਓ ਨੂੰ ਲਾਈਕ ਕਰ ਰਹੇ ਨੇ, ਪਸੰਦ ਕਰ ਰਹੇ ਨੇ, ਤਾਂ ਜੋ ਅਸੀਂ ਨਵੇਂ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਆਪਣੀ ਹੁਣ ਬਾਈਕ ਦੇਖੋ ਦੀ ਲੱਗੀ ਹੋਈ ਆ ਵਾਸ਼ਿੰਗ ਤੇ। ਆਹੀ ਤਾਂ ਗੱਲ ਆ। ਲੋ ਵੀ ਮਿੱਤਰੋ ਆਪਣੀ ਬਾਈਕ ਪੂਰੀ ਰੈਡੀ ਹੋ ਗਈ ਆ, ਵਾਸ਼ ਵੀ ਹੋ ਗਈ ਆ, ਤੇ ਭਾਈ ਨੇ ਕਰਤੀ ਕਲੀਨ। ਤੇ ਚੱਲੇ ਆ ਲੈ ਕੇ ਹੁਣ। ਤੇ ਆਹ ਭਾਈ ਨੇ ਆਪਣੇ ਵਾਸ਼ ਕੀਤੀ ਆ ਬਾਈਕ। ਤੇ ਮਿੱਤਰੋ ਜੇ ਪਾਲਿਸ਼ ਮਰਾਉਣੀ ਹੁੰਦੀ ਨਾ ਬਾਈਕ ਦੇ ਉੱਤੇ, ਤੇ ਆਹ ਪਾਲਿਸ਼ ਨਾ ਮਰਾਇਆ ਕਰੋ ਵਾਈਟ ਰੰਗ ਵਾਲੀ। ਇਹ ਤੁਹਾਡੇ ਬਾਈਕ ਦੀ ਰੰਗ ਵਗੈਰਾ ਸਭ ਚੱਕ ਦਿੰਦੀ ਆ, ਸ਼ਾਈਨਿੰਗ ਖਤਮ ਕਰ ਦਿੰਦੀ ਹੈ। ਜੇ ਪਾਲਿਸ਼ ਮਾਰਨੀ ਆ ਤੇ ਸ਼ਹਿਰੋਂ ਮਿਲਦੀ ਹੈ ਇੱਕ ਪਾਲਿਸ਼, ਉਹ ਲਿਆ ਕਰੋ, 450 ਰੁਪਏ ਦੀ ਆਉਂਦੀ ਆ। ਤੇ ਡਿਸਕ੍ਰਿਪਸ਼ਨ 'ਚ ਉਹਦਾ ਮੈਂ ਨਾਮ ਵੀ ਪਾ ਦੂੰਗਾ ਪਾਲਿਸ਼ ਦਾ, ਤੇ ਫੋਟੋ ਵੀ ਨਾਲ ਜੁਆਇੰਟ ਕਰ ਦੂੰਗਾ, ਤੁਸੀਂ ਦੇਖ ਸਕਦੇ ਹੋ। ਉਹ ਪਾਲਿਸ਼ ਲਿਆ ਕਰੋ, ਉਹ ਮਾਰਿਆ ਕਰੋ, ਉਹਨਾਂ ਬਾਈਕ ਦੀ ਸ਼ਾਈਨਿੰਗ ਜਾਂਦੀ ਨਹੀਂ। ਵੈਸੇ ਅੱਬਲ ਦਾ ਪਾਲਿਸ਼ ਕੋਈ ਯੂਜ਼ ਕਰਿਆ ਹੀ ਨਾ ਕਰੋ,
ਤੇ ਸਾਲ 2 ਸਾਲ ਬਾਅਦ ਕੰਪਾਊਂਡ ਕਰਾ ਕੇ ਬਾਈਕ ਨੂੰ 2-3 ਹਜ਼ਾਰ ਦਾ ਖਰਚਾ ਆਉਂਦਾ ਆ। ਕੰਪਾਊਂਡ ਕਰਾ ਲਿਆ ਤੇ ਉਹਦਾ ਟੇਪ ਕਰਾਤੀ, ਬਾਈਕ ਤੁਹਾਡੀ ਕਿਤੇ ਨਹੀਂ ਜਾਂਦੀ, ਨਵੀਂ ਵਰਗੀ ਰਹੂਗੀ। ਕੁਝ ਮੇਨ ਉਹ ਵੀ ਮਿੱਤਰੋ ਆਪਾਂ ਆਪਣੀ ਬਾਈਕ ਵੀ ਚੈੱਕ ਕਰ ਲਈ ਆ, ਸਾਰੀ ਭਜਾ ਭਜੂ ਵੀ ਚੈੱਕ ਕਰ ਲਈ, ਮਿਸਿੰਗ ਵਗੈਰਾ ਆਵਾਜ਼ ਵਗੈਰਾ ਸਭ ਬੰਦ ਹੋ ਗਈ ਆ, ਉਹ ਫਿਲਟਰ ਦੇ ਕਰਕੇ ਸੀਗਾ। ਤੇ ਆਪਣੀ ਬਾਈਕ ਬਿਲਕੁਲ ਓਕੇ ਆ। ਤੇ ਹੁਣ ਦੇਖਦੇ ਆ ਆਪਾਂ ਕੀ ਆ, ਘਰੇ ਜਾ ਕੇ ਇਹਨੂੰ ਚੰਗੀ ਤਰ੍ਹਾਂ ਤਦ ਤੱਕ ਦੱਸਦੇ ਆ ਮੈਂ ਤੁਹਾਨੂੰ ਘਰੇ ਜਾ ਕੇ ਕੀ ਇਹਦਾ ਬਣਿਆ ਆ, ਕਿੱਦਾਂ ਰਿਹਾ ਇਹ ਤੁਹਾਨੂੰ ਘਰੇ ਦੱਸ ਦਿਆਂ ਸਾਰਾ ਲਾ ਕੇ। ਕੋਈ ਮਿੱਤਰੋ ਆਪਾਂ ਏਜੰਸੀਓ ਨਿਕਲ ਆਏ ਤੇ ਘਰ ਦੇ ਕੋਲ ਪਹੁੰਚਣ ਵਾਲੇ ਆ। ਤੇ ਸਿਸਟਰ ਦਾ ਸਮਾਨ ਸੀਗਾ ਥੋੜਾ ਜਿਹਾ ਲੈਣ ਵਾਲਾ, ਉਹ ਲੈ ਲਿਆ ਤੇ ਸਮਾਨ ਲੈ ਕੇ ਹੁਣ ਜਾ ਰਹੇ ਆ ਘਰ ਨੂੰ। ਤੇ ਮੀਂਹ ਮੂੰਹ ਤਾਂ ਪਿਆ ਕੋਈ ਨਹੀਂ, ਤੇ ਫਿਰ ਵੀ ਪਾਣੀ ਬਹੁਤ ਖੜ ਗਿਆ ਇੱਥੇ। ਦੇਖ ਸਕਦੇ ਤੁਸੀਂ, ਇਹ ਤਾਂ ਲੁਧਿਆਣੇ ਦੇ ਹਾਲ ਆ, ਕੰਸਟਰਕਸ਼ਨ ਵਗੈਰਾ ਚੱਲਦੀ ਕੋਈ ਨਹੀਂ ਇਹਦੀ ਇੱਥੇ। ਸੋ ਇੱਥੇ ਤੱਕ ਐਂ ਫੀਲ ਹੁੰਦਾ ਮੈਂ ਲਦਾਖ 'ਚੋਂ ਵੀ ਪਾਰ ਕਰ ਰਿਹਾ ਨਾ, ਲਦਾਖ ਦੀਆਂ ਜਿਵੇਂ ਰੋਡਾਂ ਉੱਤੇ ਪਾਣੀ ਨਿਕਲਦਾ ਹੁੰਦਾ, ਉਸ ਤੋਂ ਵੀ ਵੱਧ ਖਤਰਨਾਕ ਕੰਮ ਹੋ ਜਾਂਦਾ ਇੱਥੇ। ਤੇ ਆਪਾਂ ਜਾ ਰਹੇ ਹਾਂ ਘਰ ਨੂੰ, ਹੋਰ 5-10 ਮਿੰਟ ਨੂੰ ਘਰ ਪਹੁੰਚ ਜਾਣਾ ਆਪਾਂ। ਅੱਜ ਸੰਡੇ ਕਰਕੇ ਰਸ਼ ਵੀ ਘੱਟ ਆ ਮਾਰਕੀਟ ਦੇ ਵਿੱਚ। ਤੇ ਬਾਈਕ ਬਿਲਕੁਲ ਓਕੇ ਕਰਤੀ ਉਹਨਾਂ ਨੇ। ਐਕਚੁਅਲ 'ਚ ਆਪਾਂ ਕਹਿੰਦੇ ਸੀਗੇ ਵੀ ਉਹਦੀ ਪਿਸਟਨ ਪ੍ਰੋਬਲਮ ਹੋ ਸਕਦੀ ਆ, ਹਾਈਡ੍ਰੋਲਿਕ ਪ੍ਰੋਬਲਮ ਹੋ ਸਕਦੀ ਆ, ਬਟ ਅਸਲ ਦੇ ਵਿੱਚ ਉਹਦੇ 'ਚ ਇੱਕ ਫਿਲਟਰ ਹੁੰਦਾ ਇੰਜਨ 'ਚ ਥੱਲੇ, ਉਹਦੀ ਪ੍ਰੋਬਲਮ ਸੀਗੀ। ਤੁਸੀਂ ਪਿੱਛੇ ਵੀਡੀਓ ਦੇਖਿਆ ਹੋਣਾ, ਫਿਲਟਰ ਨਿੱਕਾ ਜਿਹਾ ਜਾਲੀ ਵਾਲਾ ਉਹ ਟੁੱਟ ਗਿਆ ਸੀਗਾ ਤੇ ਵਿੱਚ ਮਿੱਟੀ ਜਮਣ ਲੱਗ ਗਈ, ਤਾਂ ਕਰਕੇ ਉਹ 'ਚ ਦਿੱਕਤ ਸੀਗੀ। ਤੇ ਜਿਹੜੀ ਮਿਸਿੰਗ ਪ੍ਰੋਬਲਮ ਸੀਗੀ ਜਦੋਂ ਆਪਾਂ ਭਜਾਉਂਦੇ ਸੀਗੇ, ਮਿਸ ਮਾਰਦਾ ਸੀਗਾ, ਉਹ ਤਾਂ ਕਰਕੇ ਮਿਸਿੰਗ ਪ੍ਰੋਬਲਮ ਸੀਗੀ ਵੀ ਫਿਲਟਰ ਜਾਮ ਹੋ ਗਿਆ ਸੀ ਇਹਦਾ। ਇੱਕ ਫਿਲਟਰ 에ਅਰ ਫਿਲਟਰ ਜਿਹੜਾ ਸੀਗਾ ਉਹ ਮਿੱਟੀ ਨਾਲ ਜਾਮ ਹੋ ਗਿਆ ਸੀਗਾ, ਉਹ ਹਵਾ ਨਹੀਂ ਪੂਰੀ ਲੈ ਪਾ ਰਿਹਾ ਸੀਗਾ। ਤੇ ਬਾਕੀ ਆਪਾਂ ਤੁਹਾਨੂੰ ਘਰੇ ਜਾ ਕੇ ਦੱਸਦੇ ਹਾਂ ਪੂਰੀ ਡਿਟੇਲ। ਚਲੋ ਚੱਲਦੇ ਹਾਂ ਘਰੇ ਫਿਰ, ਪਹੁੰਚਦੇ ਹਾਂ। ਹਾਂਜੀ ਮਿੱਤਰੋ, ਆਪਾਂ ਹੁਣ ਘਰ ਪਹੁੰਚ ਗਏ ਹਾਂ। ਤੇ ਰਸਤੇ 'ਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਬਾਈਕ ਚਲਾਉਂਦੇ ਵਿੱਚ। ਜਿਹੜੀ ਉਹ ਸਾਊਂਡ ਪ੍ਰੋਬਲਮ ਸੀਗੀ ਆਪਾਂ ਨੂੰ ਸਿਰਫ ਉਹ ਫਿਲਟਰ ਕਰਕੇ ਸੀਗੀ, ਜਿਹੜੀ ਥੱਲੇ ਇੱਕ ਜਾਲੀ ਵਾਲਾ ਫਿਲਟਰ ਨੂੰ ਦਿਖਾਇਆ ਵੀਡੀਓ ਵਿੱਚ, ਉਹਦੇ ਕਰਕੇ ਦਿੱਕਤ ਸੀਗੀ। ਤੇ ਇੱਕ ਆਪਾਂ ਆਉਣਾ ਸ਼ੀਸ਼ੀ ਵੀ ਲੈ ਕੇ ਆਏ ਏਜੰਸੀ ਦੇ ਵਿੱਚੋਂ। ਆਪਾਂ ਜੋ ਸਰਵਿਸ ਕਰਾਉਣ ਜਾਂਦੇ ਹਾਂ ਤੇ ਇਹਨੂੰ ਸਰਵਿਸ ਕਿੱਟ ਕਹਿੰਦੇ ਆ। ਤੇ ਉੱਥੇ ਤਾਂ ਮੈਂ ਪਵਾਈ ਨਹੀਂ, ਫਿਰ ਮੈਂ ਬਾਅਦ 'ਚ ਲੈਣ ਦੀ ਨਾਲ ਹੀ ਮੈਂ ਚੱਲ ਘਰੇ ਆ ਕੇ ਪਾ ਲਾਂਗੇ। ਜੇ ਤੁਸੀਂ ਸਰਵਿਸ ਕਰਾਉਣ ਜਾਂਦੇ ਏਜੰਸੀ ਦੇ ਵਿੱਚ ਤਾਂ ਆਹ ਕਿੱਟ ਜ਼ਰੂਰ ਪਵਾਇਆ ਕਰੋ, ਸਰਵਿਸ ਕਿੱਟ ਕਹਿੰਦੇ ਆ ਇਹਨੂੰ। 2 ਸ਼ੀਸ਼ੀਆਂ ਆਉਂਦੀਆਂ, ਇੱਕ ਇੰਜਨ ਦੇ ਤੇਲ ਕੱਢਣ ਤੋਂ ਬਾਅਦ ਪੈਂਦੀ, ਇੱਕ ਇੰਜਨ ਦੇ ਤੇਲ ਦੇ ਨਾਲ ਪੈਂਦੀ ਆ। ਜਿਹੜੀ ਆਹ ਸ਼ੀਸ਼ੀ ਆ ਇੰਜਨ ਦੇ ਤੇਲ ਦੇ ਨਾਲ ਪੈਂਦੀ ਆ। ਤੇ ਆਪਾਂ ਹੁਣ ਇਹ ਪਾਉਣ ਲੱਗੇ ਆ ਬਾਈਕ ਦੇ ਵਿੱਚ। ਤੇ ਉਦੋਂ ਨਹੀਂ ਸੀਗਾ ਮਨ ਪਵਾਉਣ ਦਾ, ਤੇ ਚਲੋ ਹੁਣ ਪਵਾ ਲੈਂਦੇ ਆ ਆਪਾਂ। ਇਹਦੇ ਨਾਲ ਥੋੜਾ ਜਿਹਾ ਤੁਹਾਡਾ ਤੇਲ ਸਾਫ਼ ਚੱਲਦਾ ਰਹਿੰਦਾ ਆ, ਬਾਈਕ ਨੂੰ ਦਿੱਕਤ ਨਹੀਂ ਆਉਂਦੀ ਹੈਗੀ, ਜਲਦੀ ਤੇਲ ਤੁਹਾਡਾ ਖ਼ਰਾਬ ਨਹੀਂ ਹੁੰਦਾ ਹੈਗਾ। ਉਹ ਵੀ ਮਿੱਤਰੋ ਆਪਾਂ ਪਾਤਾ ਮਗਰ ਤੇਲ ਜਿਹਾ ਇਹਦੇ ਵਿੱਚ। ਨਟ ਫਸ ਗਿਆ। ਇੱਕ ਹਾਰਨ ਨਾ ਇੱਥੇ ਲਵਾਇਆ ਕਰੋ, ਕੋਈ ਨਟ ਖੋਲ੍ਹਣ 'ਚ ਤੇ ਬੰਦ ਕਰਨ 'ਚ ਦਿੱਕਤ ਬਹੁਤ ਆਉਂਦੀ ਆ। ਜੇ ਨਟ ਤੁਸੀਂ ਸਾਈਡ 'ਤੇ ਲਵਾਓਗੇ ਤਾਂ ਵਧੀਆ ਗੱਲ ਆ। ਇੰਜਨ ਗਰਮ ਆ, ਹੱਥ ਸਾੜਦਾ ਪਿਆ ਇੰਜਨ। ਉਹ ਵੀ ਮਿੱਤਰੋ ਆਪਣਾ ਹੋ ਗਿਆ ਇੰਜਨ ਬੰਦ। ਤੇ ਅੱਜ ਦਾ ਬਲੌਗ ਇੱਥੋਂ ਤੱਕ ਹੀ ਸੀਗਾ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਮੇਕ ਸ਼ੋਰ ਕਰਿਆ ਕਰੋ ਵੀ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਤੇ ਬੈਲ ਆਈਕਨ ਦਬਣਾ ਨਾ ਭੁੱਲਿਓ। ਕਿ ਤਾਂ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਸਾਨੂੰ ਅੱਗੇ ਤੇ ਅੱਗੇ ਵੀਡੀਓ ਬਣਾਉਣ ਦੇ ਵਿੱਚ ਇੱਕ ਮੋਟੀਵੇਸ਼ਨ ਮਿਲਦੀ ਹੈ ਵੀ ਹਾਂ ਵੀ ਸਾਡੇ ਜਿਹੜੇ ਭਰਾ ਨੇ, ਸਾਡੇ ਜਿਹੜੇ ਭੈਣਾਂ ਨੇ ਸਾਨੂੰ ਸਬਸਕ੍ਰਾਈਬ ਕਰਦੀਆਂ ਨੇ ਤੇ ਅਸੀਂ ਉਹਨਾਂ ਦੀ ਵੀਡੀਓ ਲੈ ਕੇ ਆਉਣੀ ਆ। ਤੇ ਜ਼ਰੂਰ ਮੇਕ ਸ਼ੋਰ ਕਰਿਆ ਕਰੋ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਕਿ ਨਹੀਂ ਕੀਤਾ। ਲਓ ਵੀ ਮਿੱਤਰੋ, ਆਪਾਂ ਹੁਣ ਆਪਣੀ ਬਾਈਕ ਦੇ ਵਿੱਚ ਤੇਲ ਪਾਤਾ ਤੇ ਆਪਾਂ ਹੁਣ ਆਪਣੇ ਘਰੇ ਆ ਚੁੱਕੇ ਹਾਂ। ਤੇ ਆਪਣੀ ਬਾਈਕ ਬਿਲਕੁਲ ਸੈੱਟ ਆ। ਇੰਜਨ ਦੀ ਜਿਹੜੀ ਸਾਊਂਡ ਹੁੰਦੀ ਸੀ ਉਹ ਵੀ ਬੰਦ ਹੋ ਚੁੱਕੀ ਹੈ। ਤੇ ਆਪਾਂ ਨਟ ਵਗੈਰਾ ਜਿਹੜੇ ਪਵਾਉਣੇ ਸੀ ਉਹ ਵੀ ਪਵਾ ਲਿਆ। ਸਾਰਾ ਕੰਮ ਆਪਾਂ ਆਪਣੀ ਬਾਈਕ ਦਾ ਕਰਾ ਲਿਆ। ਤੇ ਅੱਜ ਦੀ ਵੀਡੀਓ ਬਸ ਇੱਥੋਂ ਤੱਕ ਹੀ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਜ਼ਰੂਰ। ਜੇ ਤੁਹਾਨੂੰ ਕੋਈ ਵੀ ਵੀਡੀਓ ਦਾ ਪਾਰਟ ਵਧੀਆ ਲੱਗਦਾ ਹੈ ਤੇ ਉਹ ਜ਼ਰੂਰ ਮੈਨੂੰ ਕਮੈਂਟ ਕਰਿਆ ਕਰੋ ਜੀ ਤੁਹਾਡੇ ਆਹ ਪਾਰਟ ਵਧੀਆ ਲੱਗਦੇ ਨੇ। ਤੇ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਕੇ, ਫਿਰ ਮਿਲਦੇ ਹਾਂ ਅਗਲੀ ਵਾਰ ਅਗਲੀ ਵੀਡੀਓ ਦੇ ਵਿੱਚ।